ਹਾਂਜੀ ਵੀ ਮਿੱਤਰੋ ਸਤਿ ਸ੍ਰੀ ਅਕਾਲ ਹੋਰ ਸੁਣਾਓ ਕੀ ਹਾਲ ਚਾਲ ਆ ਸਿਹਤਾਂ ਠੀਕ ਠਾਕ ਹੋ ਵਧੀਆ ਤੇ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ ਤੁਹਾਨੂੰ ਥੋੜਾ ਦੱਸਣਾ ਵੀ ਸੀਗਾ ਜਿੱਦਾਂ ਹੁਣ ਏਜੰਟਾਂ ਦੇ ਕੰਮ ਦੇਖ ਲਓ ਏਜੰਟਾਂ ਦੇ ਕੰਮ ਦੇਖੋ ਇੱਕ ਮੁੰਡੇ ਦਾ ਮੈਸੇਜ ਆਇਆ ਮੈਨੂੰ ਉਹਨਾਂ ਗੱਲ ਵੀ ਹੋਈ ਮੇਰੀ ਇੰਸਟਾਗ੍ਰਾਮ ਤੇ ਤੇ ਏਜੰਟ ਨੇ ਉਹਨੂੰ ਕੀ ਕਿਹਾ ਉਹਦੇ ਕੋਲ ਲਾਇਸੈਂਸ ਹੈ ਨਹੀਂ ਸੀਗਾ ਇੰਡੀਆ ਦਾ इंडिया का लाइसेंस है नहीं सी ते एजेंट ने एजेंट दे कोल गया होगा उन्हें पूछया कि मैं बाहर जाना है हुंदा ही है शौक सारे नूं ड्राइवरी दा ते कहिंदा मैं बाहर जाना ते मेरे तो लाइसेंस है नहीं एजेंट देखो अगे चोर जिहड़ा उहनूं की कहिंदा कहिंदा कोई नहीं 2,45,000 रुपया लगू तैनूं भेज दांगा इदां ही कोई चक्कर नहीं लाइसेंस भी हो जाऊ मैनूं पता तुहानूं भी पता किदां हुंदा सारा सिस्टम ते लाइसेंस जिहड़ा आ वो 3,000 रुपए च बना लेंगे सही है बन जाता कई आए भी है इदा ना ही लैना मैनू पता सारे का कई आए भी कई तो नहीं भी बनता सारा चलता इतने सिस्टम सही है तो वो देखो वो कहता भाजी मैं किदा करा आवा या ना आवा मैं उन्होंने साफ मना किता मैं कहा नहीं आना यह है चोर यार शर्म मारो तुम शर्म नू हाथ मारो 2,50,000 रुपया थोड़ा हों 2,45,000 रुपया थोड़ा नहीं हों कंपनी च ते क्योंकि मेरे नाल इदा हुई है मैं तुहानू मना किया मेरे नाल की हुई सी मैं तुहानू अपनी कहानी दसदा गल सुनने वाली है मेरे नाल जिदा हुई जी मेरे पंजाब वाले एजेंट सीगे पंजाब वाले एजेंट ने मेरे तो लिया सी 1,60,000 रुपया कुछ इदा सी 1,60,000 दे करीब सीगा ते मैं कहा चल ठीक है ला लैंदे है ना 2015 की गल वा उदो 1,60,000-1.5 लाख उदो भी मंगते सी तो मैं कहा ठीक है मैं कहा मेरे तो लाइसेंस है नहीं गा लाइसेंस है नहीं तो कहता कोई चक्कर नहीं लाइसेंस बना देंगे ता लाइसेंस जरा चलो लाइसेंस कहता बना देंगे ठीक है मैं कहा मैं पैसे देते अद्धे 70,000 रुपया 75,000 रुपया तो मेरा वीजा सारा कुछ आ गया तो मैं चल गया पहला कहता दिल्ली टिकट होनी कहता फिर दिल्ली होनी कहता बंबे होनी मैं कहा मैं तो नहीं जाना मैनू भेज दिल्ली मैं गया मैं कहा टिकट दे तू आप मैं जाना नहीं तो मैं घर चला तो मैं दिल्ली हूँ मैंने टिकट करा के गई थी प्लेन से गया मैं नहीं ट्रेनर ट्रुन जो धक्के खाते मैं कहा जाना तो प्लेन से जाना नहीं तो नहीं पैसे दे मैं मैनू तो आप प्लेन च गए उत्थे एजेंट दे कोल पहुंचा टैक्सी का किराया भी वह एजेंट का सारा कुछ जिन्ना उतो सी तो उस तो बाद मैं पहुंचा वो एजेंट के कोल एजेंट कहता तेरे पंजाब वाले ने पेमेंट नहीं की थी मैं तेन पैसे दूंगा 500 रुपया डेली दिता ही मैंने कहता तू इतने रह तेन रूम लैके दिता रोटी पानी सारा कुछ मैं कहा ठीक है मैनू कड़ा जल्दी है बाहर आने की कहता तू घूम लिया करो ताज होटल के लागे सगा मैं रुकिया कम से कम 15 दिन रुकया एजेंट वधिया सी कहिंदा तुहाडे पंजाब वाले उन्हें मैंने खुद दसिया एजेंट पुणे का सी हले भी उहदा नंबर हैगा मेरे तो पर काम कुम करना छड्ते जां पता नहीं की सी तो मैं उन्होंने है नहीं मेरा भी इन्ना लैना देना नंबर हैगा उहदा सेव किया मैं तो उन्हें मैं मैसेज कहिंदा तुहाडे पंजाब वाले कहिंदा 50,000-60,000 रुपया लगता टोटली तुहानू मैं पिछली वीडियो च भी दस्सिया वीजे के किन्ने पैसे लगते वीजे स्टैंपिंग के 10,000 रुपया लगता बाकी 10-15,000 रुपया इतने ला लो टिकट टूकट का ला लो बाकी इन्ना कहीं वीजे कहता सानू फ्री होंगे कहता तुहाडे पंजाब वाले एजेंट पता की करते हैं कहता तुहाडे तो 1.5-2 लाख रुपया ले लेंगे लगता सिर्फ 50,000-40,000 रुपया लगता बॉम्बे वाले कहते मैं भी मैं कहा ठीक है भाई कहता तेरी 70,000 रुपया पेमेंट आई है 70,000 रुपया तेरी पेमेंट नहीं आई मैं जाके उन्होंने फोन किया मैं कहा किदा मैं लगा इतों हूँ मैं कहा पैसे भेजने या नहीं भेजने तो कहता चल भेज दिना ठीक है पैसे आए आ पेमेंट की 70,000 रुपया वो इदा होंगी आ तेरे तो ले मैं उधर लाते वो तो ले अगे लाते इदा ही बस उन्होंने साढ़े पैसे घूमते रहते फिर उस तो बाद की हो मेरी फ्लैट हो गई तो मैं कहा लाइसेंस दे यार मैं वो कहता बंबे तेन लाइसेंस मिल जाना ट्रक का कहता टिकट आ गई आ लाइसेंस है नहीं जाना जा कहता मेरी तो गल ही नहीं हुई मैं हूँ उधर फोन लाव वो फोन है जाके फोन बंद करता मैं क्या चल देखते हैं लैके रब का ना निकल गया अपना रात की फ्लैट सी 12 बजे की 11 बजे की बॉम्बे तो चल फ्लैट लैके निकल गए तो चल सवेरे पहुँच गए 4 बजे उत्थे अल खोबर पहला बहरीन पहुंचे बहरीन तो अल खोबर बसा बस जाए बहरीन तो गह अल खोबर तो गह फिर टैक्सी च दमाम गया मैं उत्थे मेरे तो सीगा कि कार का लाइसेंस बनया सी पहले मैं जेब च पाया सी लाइसेंस बना गया तो कफील गया फाइल फुल रेडी करती
ਤੇ ਤੁਹਾਨੂੰ ਪਤਾ ਉਹ ਲਾਇਸੈਂਸ ਦੇ ਦਿੰਦੇ LTV HTV ਉਹ ਸਾਰੇ ਡੱਬੇ ਭਰੇ ਹੋਣੇ ਚਾਹੀਦੇ ਜਿਹੜੇ ਥੱਲੇ ਤੇ ਬਾਬੇ ਉਹ ਕਹਿੰਦਾ ਯਾਰ ਮੈਂ ਕਿਹਾ ਮੈਂ ਤਾਂ ਇਹਦੇ ਨਾਲ ਹੀ ਟਰੱਕ ਚਲਾਉਂਦਾ ਮੈਂ ਆਪਣੀ ਕਫੀਲ ਨੂੰ ਬੁੱਧੂ ਬਣਾ ਰੱਖਿਆ ਏਦਾਂ ਤੇ ਮੈਂ ਕਿਹਾ ਮੈਂ ਤਾਂ ਇਹਦੇ ਨਾਲ ਹੀ ਟਰੱਕ ਚਲਾਉਂਦਾ ਰਿਹਾ ਤੇ ਕਹਿੰਦਾ ਉਹਨੇ ਦੋ ਵਾਰੀ ਅਪਲਾਈ ਕੀਤਾ ਉਹ ਮੈਂ ਉਹਨੂੰ ਵੀ ਉਹਨੂੰ ਜਿਹੜਾ ਲਾਇਸੈਂਸ ਉੱਥੇ ਬਣਾਉਂਦਾ ਚੈੱਕ ਕਰਦਾ ਮੈਂ ਕਿਹਾ ਨਾ ਜੀ ਨਾ ਮੈਂ ਤਾਂ ਇੱਥੇ ਇਹਦੇ 'ਤੇ ਚਲਾਉਂਦਾ ਰਿਹਾ ਕਹਿੰਦੇ ਨਹੀਂ ਯਾਰ ਬਣਨਾ ਨਹੀਂ ਬਣਨਾ ਕਫੀਲ ਮੇਰਾ ਲੈ ਗਿਆ ਨਾਲ ਦੇ ਮੁੰਡੇ ਦਾ ਬਣ ਗਿਆ ਅਤੇ ਕਹਿੰਦਾ ਤੂੰ ਚਲਾ ਗੱਡੀ ਹੁਣ ਮੈਨੂੰ ਗੱਡੀ ਦੀ ਟਰਾਈ ਲਈ ਮੈਂ ਰਿਵਰਸ ਰਿਵਰਸ ਲਾ ਦਿੱਤੀ ਅਤੇ ਕਿਉਂਕਿ ਮੈਂ ਗੱਡੀ ਉੱਥੇ ਵੀ ਚਲਾਉਂਦੀ ਸੀ ਇੰਡੀਆ ਟਰੈਕਟਰ ਟਰਾਲੀ ਚਲਾਉਂਦੇ ਰਹੇ ਜੀ ਸਾਨੂੰ ਪਤਾ ਹੈਗਾ ਅਤੇ ਮੈਂ ਗੱਡੀ ਰਿਵਰਸ ਲਈ ਕਹਿੰਦਾ ਚੱਲ ਅੰਦਰ ਅੰਦਰ ਹੀ ਚੱਲਣਾ ਮੈਂ 3.5 ਸਾਲ ਲਾਏ ਆ 4 ਸਾਲ ਉੱਥੇ ਦਿਮਾਗ ਅਤੇ ਇੱਕ ਮੇਰੇ ਹੱਥ ਆਇਆ ਵਕੀਲ ਵਕੀਲ ਸੀਗਾ ਲਾਇਸੈਂਸ ਬਣਾਇਆ ਮੈਂ ਵਕੀਲ ਤੋਂ ਪੈਸੇ ਉਸ ਟਾਈਮ ਬਹੁਤ ਲੱਗੇ ਸੀਗੇ 2 ਲਾਇਸੈਂਸ ਬਣਾਏ ਸੀਗੇ ਉਹ ਵਕੀਲ ਵੀ ਪਤਾ ਨਹੀਂ ਅਮੈਰੀਕਾ ਚਲਾ ਗਿਆ ਹੁਣ ਅਤੇ ਉਦੋਂ ਲਾਇਸੈਂਸ ਮੈਂ ਡਾਇਰੈਕਟ ਬਣਾਇਆ ਸੀ 1 ਨੰਬਰ ਦੇ ਵਿੱਚ ਅਤੇ ਉਹ ਮੇਰਾ ਲਾਇਸੈਂਸ ਆਇਆ ਅਤੇ ਮੁੰਡੇ ਨੇ ਆਉਣਾ ਸੀ ਉਹਦੇ ਤੋਂ 2 ਲਾਇਸੈਂਸ ਬਣਾਏ ਸੀ ਇੱਕ ਹੋਰ ਦਾ ਬਣਾਇਆ ਸੀ ਇੱਕ ਆਪਣਾ ਬਣਾਇਆ ਸੀ ਉਹ ਲਿਆਂਦਾ ਲਾਇਸੈਂਸ ਇੱਥੇ ਲਿਆ ਕੇ ਤਾਂ ਬਣਾਇਆ ਇਹ ਮੇਰਾ ਲਾਇਸੈਂਸ ਬਣਿਆ ਅਤੇ ਫਿਰ ਹੁਣ ਮੇਰੀ ਗੱਡੀ ਮੈਨੂੰ ਹੁਣ 4 ਸਾਲ ਮੇਰੇ ਲਾਇਸੈਂਸ ਮੈਨੂੰ ਬਣੇ ਨੂੰ ਹੋ ਗਏ 4 ਸਾਲ ਤੋਂ ਉੱਪਰੇ ਹੋ ਗਏ 3 ਕੁ ਸਾਲ ਮੈਂ ਉੱਥੇ ਗਾਲੇ ਅਤੇ ਆਹ ਗੱਲ ਆ ਮਿੱਤਰੋ ਏਜੰਟਾਂ ਦੇ ਭੱਜਿਆਂ ਦੇ ਵਿੱਚ ਨਾ ਆਇਆ ਕਰੋ ਨਾਲੇ ਇੰਨੇ ਪੈਸੇ ਨਾ ਦਿਉ 1,30,000 ਰੁਪਈਆ ਦਿਉ ਮੇਰਾ ਵੀਰ ਇੰਨੇ ਪੈਸੇ ਨਾ ਦਿਉ ਤੇਰੇ ਮੇਰੇ ਵਰਗੇ ਨੇ ਭੂਹੇ ਚੜ੍ਹਾਇਓ ਆ ਜੇ ਮੇਰੇ ਤੋਂ ਨਹੀਂ ਹੈਗੇ ਉਹਨਾਂ ਦੇ ਦਾਣੇ ਚੱਕ ਕੇ ਪੈਸੇ ਆਹ ਗੱਲ ਆਇਆ ਅਤੇ ਮੇਰਾ ਵੀਰ ਇੱਦਾਂ ਪੈਸੇ ਨਹੀਂ ਦੇਣੇ 2.5 ਲੱਖ ਰੁਪਈਆ ਤੂੰ ਇੱਧਰ ਲਾ ਕੇ ਜਾਣਾ ਬਾਅਦ ਵਿੱਚ ਤੇਰਾ ਨਾ ਲਾਇਸੈਂਸ ਬਣਨਾ ਨਾ ਤੇਰਾ ਤਨਾਜ ਲਾਉਣਾ ਤੇਰਾ ਤੂੰ ਪੈਂਡਿੰਗ ਬਹੁਤ ਪੈ ਜਾਣਾ ਪਿੱਛੇ ਸਹੀ ਆ ਜਦ ਤੱਕ ਇੰਡੀਆ ਦਾ ਹੈਵੀ ਲਾਇਸੈਂਸ ਹੈ ਨਹੀਂ ਨਾ ਵੀ ਮੇਰਾ ਵੀਰ ਅਤੇ ਸਾਰੇ ਜਿੰਨੇ ਵੀ ਨਾ ਆਇਓ ਇਹਨਾਂ ਦੇ ਬੱਚਿਆਂ ਦੇ ਵਿੱਚ ਨਾ ਆਇਓ ਸਹੀ ਹੈ ਨਾ ਗੱਲ ਹੈਗੀ ਇੱਦਾਂ ਕਿਉਂਕਿ ਮੇਰੇ ਨਾਲ ਖੁਦ ਹੋਈ ਉਹ ਮੈਂ ਤੁਹਾਨੂੰ ਨਾਲ ਤਾਂ ਸ਼ੇਅਰ ਕੀਤੀ ਇਹ ਗੱਲ ਤਾਂ ਕਰਕੇ ਬਿਨਾਂ ਲਾਇਸੈਂਸ ਤੋਂ ਇੱਥੇ ਕਿਸੇ ਨੇ ਕੁੱਤਾ ਨਹੀਂ ਪੁੱਛਦਾ ਵੀਰੇ ਨਾ ਤਾਂ ਤੁਹਾਨੂੰ ਕੰਪਨੀ ਨੇ ਕਿਸੇ ਨੇ ਲੈਣਾ ਤੁਹਾਡਾ ਕੰਮ ਹੈਗਾ ਨਾ ਸਾਲ ਦਾ ਕੰਪਨੀ ਅੱਜ ਕੱਲ੍ਹ ਇੱਧਰ ਪਤਾ ਕੀ ਕਰਦੀਆਂ ਲਾਇਸੈਂਸ ਹੋਣੇ ਚਾਹੀਦਾ ਲਾਇਸੈਂਸ ਦੇ 3 ਮਹੀਨੇ ਵੀ ਲੱਗ ਜਾਂਦੇ ਆ ਸਹੀ ਹੈ ਨਾ ਬਣਦੇ ਕੰਪਿਊਟਰ 'ਚ ਨਹੀਂ ਪਾਸ ਹੁੰਦੇ ਟਰਾਈਆਂ 'ਚ ਨਹੀਂ 3-2.5 ਮਹੀਨੇ ਲੱਗ ਜਾਂਦੇ ਕੰਪਨੀਆਂ ਇੱਧਰ ਲੈਂਦੀਆਂ ਡਰਾਈਵਰ ਨੂੰ ਸਿੱਧਾ ਲਾਇਸੈਂਸ ਲਓ ਤੁਹਾਡਾ ਤਨਾਜ ਲਊਗਾ ਉਹ ਗੱਡੀ ਖੜੀ ਗੱਡੀ ਫੜੋ ਅਤੇ ਜਾਓ ਇੱਦਾਂ ਆ ਵੀਰੇ ਗੱਲਬਾਤ ਸਹੀ ਹੈ ਨਾ ਗੱਲਾਂ ਇੱਥੇ ਸੱਚੀਆਂ ਨਹੀਂ ਦੱਸਦੇ ਲੋਕ ਚਵਲਾਂ ਹੀ ਭੋਰਦੇ ਆ ਬਸ ਵੀਡੀਓ ਆ ਸੋਦੀ ਯਾਰ ਵੀਡੀਓ 'ਚ ਚੰਗਾ ਲੱਗਦਾ ਜਿਹਦੇ ਹੱਥ ਜਿਹੜਾ ਤਾਂ ਫੁੱਦੂ ਲੱਗ ਗਿਆ ਵੀਰੇ ਸਹੀ ਹੈ ਨਾ ਕਿਸਮਤ ਦੀਆਂ ਗੱਲਾਂ ਬਾਕੀ ਜਿਹੜਾ ਤਾਂ ਨਾਣੇ ਦੇਖ ਸੁਣ ਗਿਆ ਉਹ ਕੰਪਨੀ ਦੇ ਵੀਜ਼ੇ ਬਹੁਤ ਜਾਂਦੇ ਆ ਸਾਊਦੀ ਅਰਬ 'ਚ ਕੰਮ ਨਹੀਂ ਮੁੱਕਣ ਲੱਗਾ ਬਹੁਤ ਜਾਣੇ ਆ ਅਤੇ ਚਲੋ ਬਸ ਮਿੱਤਰੋ ਇੰਨੀ ਕੁ ਇਨਫੋਰਮੇਸ਼ਨ ਸੀਗੀ ਅਤੇ ਆਹ ਗੱਲਾਂ ਸੀ ਜਿਹੜੀ ਹੈਗੀ ਆਪਾਂ ਸੱਚ ਉਹ ਗੱਲਾਂ ਦੱਸਦੀਆਂ ਠੀਕ ਹੈ ਵੀਰੇ ਆਹ ਗੱਲਾਂ ਅਤੇ ਆਪਣੇ ਧਿਆਨ ਦੇ ਨਾਲ ਜਲਦਬਾਜ਼ੀ ਨਾ ਕਰਿਓ ਕਿਉਂਕਿ ਸਾਊਦੀ ਅਰਬ ਦੇ ਵਿੱਚ ਕੰਮ ਨਹੀਂ ਮੁੱਕਣਾ ਬਹੁਤ ਕੰਮ ਆ ਅਤੇ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕੰਪਨੀਆਂ ਦੇ ਵਿੱਚ ਆਉਣ ਦੀ ਟਰਾਂਸਪੋਰਟਾਂ ਦੇ ਵਿੱਚ ਹੁਣ ਫਾਇਦਾ ਹੈ ਨਹੀਂ ਮੁਖਾਲਫੇ ਜ਼ਿਆਦਾ ਆ ਸੈਲਰੀ ਲਾਉਂਦੇ ਆ 1,000 ਰੁਪਈਆ ਕੁਛ ਟ੍ਰਿਪ ਅਤੇ ਬਸ ਰੋਡ 'ਤੇ ਚੱਲਣਾ ਆ ਰੋਡ 'ਤੇ ਮੁਖਾਲਫੇ ਜ਼ਿਆਦਾ ਹੋ ਗਿਆ ਕੋਸ਼ਿਸ਼ ਕਰੋ ਕੰਪਨੀ ਦੇ ਵਿੱਚ ਜਿੱਥੇ 8 ਘੰਟੇ ਡਿਊਟੀ ਆ ਉੱਥੇ ਆਉਣ ਦੀ ਕੋਸ਼ਿਸ਼ ਕਰੋ ਉਹਦੇ 'ਚ ਬੈਟਰ ਆ ਅੰਦਰ ਅੰਦਰ ਚੱਲਣਾ ਨਾ ਮੁਖਾਲਫਾ ਅਤੇ ਕੰਪਨੀ ਰੋਟੀ ਦੀ ਪੇ ਵੀ ਦਿੰਦੀ ਆ ਜਿੱਦਾਂ 300 ਰੁਪਈਆ ਉਹ ਵੀ ਦਿੰਦੀ ਆ 1,600 ਸੈਲਰੀ ਲੱਗ ਜਾਂਦੀ ਹੋਰ ਐਰਾ ਵਗੈਰਾ ਓਵਰ ਟਾਈਮ ਪਾ ਕੇ 2,500-2,700 ਬਣ ਜਾਂਦਾ 2-400 ਖਰਚਾ ਕੱਢ ਕੇ 2,000 ਵੀ ਬਚੀ ਚਲੇ ਬਹੁਤ ਆ ਨਵੇਂ ਬੰਦੇ ਲਈ ਸਹੀ ਹੈ ਨਾ ਤਾਂ ਕਰਕੇ ਮੇਰਾ ਵੀਰ ਧਿਆਨ ਦੇ ਨਾਲ ਆਓ ਅਤੇ ਇੱਦਾਂ ਏਜੰਟਾਂ ਦੇ ਘਪਲਿਆਂ ਦੇ ਵਿੱਚ ਨਾ ਆਓ ਅਤੇ ਇਹ ਬਹੁਤ ਖਿੱਲਾਂ ਪਾਉਂਦੇ ਹੁੰਦੇ ਐਂ ਅਤੇ ਐਂ ਕਰਦਾ ਕਿ ਇਉਂ ਕਰਦਾ ਕਿ ਬਾਅਦ ਮੈਂ ਕੋਈ ਨਹੀਂ ਵੀਰੇ ਇੱਥੇ ਆਉਂਦਾ ਅਤੇ ਨਾ ਤੁਸੀਂ ਇੱਥੋਂ ਤੁਹਾਨੂੰ ਏਜੰਟ ਨੇ ਸੱਦਣਾ ਨਾ ਕੋਈ ਲੈਣਾ ਨਹੀਂ ਦੇਣਾ ਏਜੰਟ ਦਾ ਕੰਮ ਪੈਸੇ ਲੈ ਲਏ ਤੁਹਾਨੂੰ ਪਹੁੰਚਾਤਾ ਬਸ ਮੇਰਾ ਵੀਰ ਧਿਆਨ ਨਾਲ ਜਿੰਨੇ ਵੀ ਆ ਸਾਰੇ ਜਿੰਨੇ ਮੇਰੇ ਵੀਰ ਆ ਬਸ ਆਹ ਗੱਲ ਬੋਲਦਾ ਠੀਕ ਆ ਜੀ ਓਕੇ ਮਿੱਤਰੋ ਰੱਬ ਰੱਖੋ।